ਇੰਨਾ ਤੈਨੂੰ ਪਿਆਰ ਕਰਾਂ। ਗਾਇਕ ਬਲਕਾਰ ਸਿੱਧੂ ਦੀ ਧੀ ਬੱਚੀ ਵਿਆਹ ਦੇ ਬੰਧਨ ਚ। ਪੰਜਾਬੀ ਕਲਾਕਾਰਾਂ ਨੇ ਵਿਆਹ ਸਮਾਗਮ ਤੇ ਪਹੁੰਚ ਕੇ ਲਾਈਆਂ ਰੌਣਕਾਂ। ਇਨ੍ਹੀਂ ਦਿਨੀ ਪੰਜਾਬੀ ਇੰਡਸਟਰੀ 'ਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਹਾਲ ਹੀ 'ਚ ਖਬਰ ਸਾਹਮਣੇ ਆਈ ਹੈ ਕਿ ਪੰਜਾਬੀ ਗਾਇਕ ਬਲਕਾਰ ਸਿੱਧੂ ਦੀ ਧੀ ਵੀ ਵਿਆਹ ਦੇ ਬੰਧਨ ਦੇ ਵਿੱਚ ਵੱਜ ਚੁੱਕੀ ਹੈ। ਬਲਕਾਰ ਸਿੱਧੂ ਦੀ ਧੀ ਦੇ ਵਿਆਹ ਦਾ ਇੱਕ ਵੀਡੀਓ ਗਾਇਕ ਹਰਭਜਨ ਸ਼ੇਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਨਵਵਿਆਹੀ ਜੋੜੀ ਨੂੰ ਵਧਾਈਆਂ ਦਿੱਤੀਆਂ ਨੇ। ਇਸ ਵਿਆਹ ਸਮਾਗਮ ਦੌਰਾਨ ਬਲਕਾਰ ਸਿੱਧੂ ਖੁਦ ਵੀ ਗੀਤ ਗਾਉਂਦੇ ਹੋਏ ਨਜ਼ਰ ਆਏ। ਦੱਸਣਯੋਗ ਹੈ ਕਿ ਪੰਜਾਬੀ ਇੰਡਸਟਰੀ ਦੇ ਕਈ ਸਿਤਾਰਿਆਂ ਨੇ ਇਸ ਵਿਆਹ ਦੇ ਵਿੱਚ ਸ਼ਿਰਕਤ ਕੀਤੀ। ਜਿਸ ਦੇ ਵਿੱਚ ਜਸਵੀਰ ਜੱਸੀ, ਗੀਤਾ ਜੈਲਦਾਰ, ਹਰਭਜਨ ਸ਼ੇਰਾ ਸਣੇ ਕਈ ਸਿਤਾਰੇ ਮੌਜੂਦ ਰਹੇ। ਬਲਕਾਰ ਸਿੱਧੂ ਨੇ ਆਪਣੀ ਧੀ ਦੇ ਵਿਆਹ ਤੇ ਗੀਤ ਖੁਦ ਗਾਏ। ਬਲਕਾਰ ਸਿੱਧੂ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਕਈ ਗੀਤ ਹਿੱਟ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਮਾਝੇ ਦੀ ਮੋਮਬੱਤੀਏ, ਜਦੋਂ ਮੈਨੂੰ ਪਿਆਰ ਨਾਲ ਜਾਨ ਜਾਨ ਕਹਿਣਾ ਹੈ, ਇਹਨਾਂ ਤੈਨੂੰ ਪਿਆਰ ਕਰਾਂ, ਵਿਆਹ, ਦੌਲਤਾਂ, ਚੁਬਾਰੇ ਵਾਲੀ ਬਾਰੀ ਸਣੇ ਕਈ ਹਿੱਟ ਗੀਤ ਉਹਨਾਂ ਨੇ ਪੰਜਾਬੀ ਇੰਡਸਟਰੀ ਦੀ ਝੋਲੀ ਪਾਏ ਨੇ ਤੇ ਅੱਜ ਕੱਲ੍ਹ ਉਹ ਸਿਆਸਤ ਦੇ ਵਿੱਚ ਸਰਗਰਮ ਨੇ। ਗਾਇਕ ਬਲਕਾਰ ਸਿੱਧੂ ਦੀ ਧੀ ਬੱਚੀ ਵਿਆਹ ਦੇ ਬੰਧਨ ਚ। ਪੰਜਾਬੀ ਕਲਾਕਾਰਾਂ ਨੇ ਵਿਆਹ ਸਮਾਗਮ ਤੇ ਪਹੁੰਚ ਕੇ ਲਾਈਆਂ ਰੌਣਕਾਂ। ਇਨ੍ਹੀਂ ਦਿਨੀ ਪੰਜਾਬੀ ਇੰਡਸਟਰੀ 'ਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਹਾਲ ਹੀ 'ਚ ਖਬਰ ਸਾਹਮਣੇ ਆਈ ਹੈ ਕਿ ਪੰਜਾਬੀ ਗਾਇਕ ਬਲਕਾਰ ਸਿੱਧੂ ਦੀ ਧੀ ਵੀ ਵਿਆਹ ਦੇ ਬੰਧਨ ਦੇ ਵਿੱਚ ਵੱਜ ਚੁੱਕੀ ਹੈ। ਬਲਕਾਰ ਸਿੱਧੂ ਦੀ ਧੀ ਦੇ ਵਿਆਹ ਦਾ ਇੱਕ ਵੀਡੀਓ ਗਾਇਕ ਹਰਭਜਨ ਸ਼ੇਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਨਵਵਿਆਹੀ ਜੋੜੀ ਨੂੰ ਵਧਾਈਆਂ ਦਿੱਤੀਆਂ ਨੇ। ਇਸ ਵਿਆਹ ਸਮਾਗਮ ਦੌਰਾਨ ਬਲਕਾਰ ਸਿੱਧੂ ਖੁਦ ਵੀ ਗੀਤ ਗਾਉਂਦੇ ਹੋਏ ਨਜ਼ਰ ਆਏ। ਦੱਸਣਯੋਗ ਹੈ ਕਿ ਪੰਜਾਬੀ ਇੰਡਸਟਰੀ ਦੇ ਕਈ ਸਿਤਾਰਿਆਂ ਨੇ ਇਸ ਵਿਆਹ ਦੇ ਵਿੱਚ ਸ਼ਿਰਕਤ ਕੀਤੀ। ਜਿਸ ਦੇ ਵਿੱਚ ਜਸਵੀਰ ਜੱਸੀ, ਗੀਤਾ ਜੈਲਦਾਰ, ਹਰਭਜਨ ਸ਼ੇਰਾ ਸਣੇ ਕਈ ਸਿਤਾਰੇ ਮੌਜੂਦ ਰਹੇ। ਬਲਕਾਰ ਸਿੱਧੂ ਨੇ ਆਪਣੀ ਧੀ ਦੇ ਵਿਆਹ ਤੇ ਗੀਤ ਖੁਦ ਗਾਏ। ਬਲਕਾਰ ਸਿੱਧੂ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਕਈ ਗੀਤ ਹਿੱਟ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਮਾਝੇ ਦੀ ਮੋਮਬੱਤੀਏ, ਜਦੋਂ ਮੈਨੂੰ ਪਿਆਰ ਨਾਲ ਜਾਨ ਜਾਨ ਕਹਿਣਾ ਹੈ, ਇਹਨਾਂ ਤੈਨੂੰ ਪਿਆਰ ਕਰਾਂ, ਵਿਆਹ, ਦੌਲਤਾਂ, ਚੁਬਾਰੇ ਵਾਲੀ ਬਾਰੀ ਸਣੇ ਕਈ ਹਿੱਟ ਗੀਤ ਉਹਨਾਂ ਨੇ ਪੰਜਾਬੀ ਇੰਡਸਟਰੀ ਦੀ ਝੋਲੀ ਪਾਏ ਨੇ ਤੇ ਅੱਜ ਕੱਲ੍ਹ ਉਹ ਸਿਆਸਤ ਦੇ ਵਿੱਚ ਸਰਗਰਮ ਨੇ।